भैया, क्या हाल चाल है? ठीक ठाक, उम्मीद करती है आप सब भी ठीक ठाक होंगे। जहाँ भी रहें खुश रहें, आबाद रहें, हंसते रहें, मुस्कुराते रहें। ये हमारा आज का ब्लॉग है कि बहन भाई हमारे साथ साथ जो भी घर का काम होगा, रूटीन होगी, सब बहन भाई से शेयर करेंगे। तो अल्लाह ताला सब अपने से ईमान रखे। जो बहन भाई परेशान ने अल्लाह पाक सब दिया परेशानी दूर करे। जो बीमार ने अल्लाह पाक तंदुरुस्ती लम्मी ज़िंदगी दे। जिन्हां की औलाद नहीं है अल्लाह ताला नेक साले औलाद दे। इस नेक दुआ नाल वीडियो का आगाज़ करते हैं जी। और देखो जी, अज माशाल्लाह इन्नी प्यारी इन्नी सोहनी हवा चलन दी है, ठंडी ठंडी सुबह दी। तुसीं पिछे देख सकते हो कि साढ़े बूटे किवें हिलदे पए आ। और मैं बैठी हाँ जी दरख्त दी छां थले। मैं बना लगी सब्ज़ी। मैं कहा चलो अपना ब्लॉग भी शुरू करते हैं। और बच्चे स्कूलों आने वाले तकरीबन 11:30 बजे छुट्टी होंगी है, क्योंकि अजे छुट्टियां नहीं मिलियां। और ईद तो कहते 2 दिन पहले छुट्टियां देवे। ईद की माशाला रह गया जी 4 दिन। अल्लाह ताला खैर का टाइम लिया जी। अल्लाह ताला सब वास्ते बेहतरियां करे, आसानी पैदा करे जी। तो मैं बना लगी सब्ज़ी। मैं क्या चलो इतने बैठ के मैं सब्ज़ी बनानी है। की पकान लगी है जी अज असी, वो भी दिखा। मसाला ये देखे जी, प्याज, ये लहसुन, ये है जी अदरक, सब्ज़ मिर्च, और है जी 2 अदद टमाटर। तो बना लगी जी मैं मसाला। और मसाला बना के फिर पकाने जी दोपहर वास्ते सालन। मसाला मैं बना लिया, ये देखो जी, ये सब्ज़ मिर्च, टमाटर, अदरक, लहसुन और प्याज वगैरह मैं कट लेने। और मैं बना लगी है जी अज काले चने। और काले चने ये होंगे कि गर्मी में वैसे भी अच्छे लगते हैं। और जो मैं क्या जी चने बनाने हैं। और जी सब्ज़ी वाले को सिर्फ मसाला फिर लै लिया। चने सुबह मंगवा के ना बच्चों को स्कूल जाने पहले मैं भेज के रख लिया। हूँ तो माशाल्लाह सही भेज गए ने। और मैं हूँ मैं पकड़ वास्ते रख दी, क्योंकि जाहिर घंटा तो लगेगा ना सालन पकन दे। और अज जो चुल्हा उत्थे धुप्पे पकावे अज सालन रोटी, क्योंकि इतने चुल्हा रख लीद छां थले, इतने ना सेक नहीं लगता। अग बाली जाओ तो सालन जल्दी पकदा। जितने 1 घंटा लगा समझो 2 घंटे लग जाते। मैं अज उ बनावे आहिस्ता आहिस्ता पकता रहेगा। नहीं तो एवं कहेंगे मंजी खड़ी करके थोड़ी छां पा लेंगे। अज सालन चुल्हे तो उत्थे बनाएंगे। उत्थे एक जरा अग सही बल जाती है। जिते एक जगह चुल्हा बनया हो ना अग सही जल जाती है। और जी मसाला ले आज प्याज ले, यकीन करो प्याज इन्ने महंगे कर दिए उन्होंने। बकरा ईद आ गई है ना, तो देखो जी 200 रुपये किलो प्याज अज का रेट है जी। पिछले हफ्ते 100 रुपये किलो सी, तो अज जी 200 रुपये किलो। तो हजे ईद में जी 4-5 दिन पे हुए ने। और हो सकता 300 रुपये तो जाने ने कह रहे थे। मैं पूछा सब्जी ने, मैं कहा भाई अज 200 रुपये, कहिंदा हाँ जी भाजी। और हजे होर मजीद महंगे होने आ, लहसुन भी, अदरक, प्याज और सब्ज़ मिर्च, टमाटर, 4-5 टमाटर गोश्त पैनिया है ना, वह तो पई महंगी ने। चलो जिन्ह ने कुरबानी करनी है चलो वह तो भी कट्ठे लै आएंगे। जिन्हें साढ़े वर्ग बेचारे गरीब ने, तो समझो हम किलो प्याज भी 300 रुपया ना हो तो 9 किलो प्याज लिया। चलो जी अल्लाह वारसा जो नसीब का है इंसान को मिल ही जाता है। मालिक जी बेहतर जानता है। मैं धो रही हाँ चने, देखो माशाल्लाह भिज गए ने अच्छी तरह। और मैं कहा 2-3 पानी पा के ना इन्होंने अच्छी तरह धो लीए। और बच्चे आ गए ने स्कूलों, वो हूँ इकरा बना रही मेरी वीडियो, मैं बना रही हूँ जी हूँ सालन का समान। मसाला मैं क्या नाम धो लव बच्चे हो ना घर, फिर वीडियो बना दी आसानी होंगी। कल आप ही कैमरा फड़ना और आप ही वीडियो बना। और प्याज मैं एवें पा दाँगी, बाकी समान जरा कुट लवानी, अदरक लहसुन प्याज और इधर लहसुन वगैरह। हाँ बाकी समान मसाला कुट लाँगी और प्याज ऐसा पा लाँगी। और जी मैं अग जला के ना रख के भरवा चाहे बिस्मिल्लाह मान दे रही। मैं क्या बाकी मसाला भी बिच पा दीए, तो यह है कि पकता रहेगा।
ਹਰ ਮਸਾਲਾ ਪਾ ਕੇ ਤੂੰ ਮੈਂ ਉੱਠ ਜਾਵਾਂਗੀ ਨਾ, ਪੱਕਦਾ ਰਹੇਗਾ। ਔਰ ਮੈਂ ਕਿਹਾ ਕੁੱਟ ਲਵਾਂ ਅਦਰਕ ਵਗੈਰਾ, ਬੈਠੀਆਂ ਨੇ ਮੁਰਗੀਆਂ, ਮੁਰਗੀ ਦਰੱਖਤ ਦੀ ਛਾਂ ਥੱਲੇ ਦੇਖੋ ਆਰਾਮ ਨਾਲ ਲੇਟੇ ਹੋਏ ਨੇ। ਇੱਥੇ ਨਾ ਜਗ੍ਹਾ ਗਿੱਲੀ ਹੁੰਦੀ ਹੈ ਨਾ, ਪਾਣੀ ਲਾਈਦਾ ਨਾ ਸੁਬਹਾ ਸ਼ਾਮ ਸੇਨ 'ਚ, ਬਹੁਤ ਠੰਡੀ ਜਗ੍ਹਾ 'ਤੇ ਬੈਠੇ ਰਹਿੰਦੇ ਆ। ਦੇਖੋ ਕਿਵੇਂ ਵਿਚਾਰੇ ਮੂੰਹ ਖੁੱਲ੍ਹੇ ਹੋਏ ਗਰਮੀ ਦੇ ਨਾਲ, ਜਿੱਥੇ ਜਿੱਥੇ ਠੰਡੀ ਜਗ੍ਹਾ ਉੱਥੇ ਬੈਠ ਜਾਂਦੇ ਨੇ, ਸਾਰੀਆਂ ਲੰਮੀ ਪਈਆਂ ਹੋਈਆਂ ਦੇਖੋ। ਔਰ ਜੀ ਹੁਣ ਮੈਂ ਗੁੰਨਣ ਲੱਗੀ ਆਟਾ, ਗੁੰਨਦੀ ਪਈ ਮੈਂ ਆ ਗਈ ਇੱਥੇ ਕਮਰੇ 'ਚ ਦੁਕਾਨ ਦੇ ਵਿੱਚ, ਇੱਧਰ ਸਾਡੀ ਦੁਕਾਨ ਹੈ ਇਹ, ਇੱਥੇ ਮੈਂ ਬੈੱਡ ਦੇ ਉੱਤੇ ਕਿਸੇ ਨਾ ਪੇਟੀ ਪਹਿਲੇ ਜਦੋਂ ਅਸੀਂ ਮਕਾਨ ਲਿਆ ਸੀ, ਇੱਧਰ ਬੈੱਡ ਲਾ ਕੇ ਉੱਪਰ ਪੇਟੀ ਸੈੱਟ ਕਰ ਦਿੱਤੀ। ਉਹ ਫਿਰ ਇਹ ਸੀਗੇ ਇੱਥੇ ਵੀ ਬੈਠਣ ਦੀ ਜਗ੍ਹਾ ਨਹੀਂ ਸੀ ਹੁੰਦੀ, ਕਹਿੰਦੀ ਕਿਸੇ ਟਾਈਮ ਨਹੀਂ ਸੀ ਹੁੰਦੇ ਸੁਣਦਾ ਲੈ ਗਏ ਤਾਂ ਫਿਰ ਮੈਂ ਬਹਿਣਾ ਹੁੰਦਾ ਹੁੰਦਾ ਫਿਰ ਉੱਧਰ ਚਲੀ ਜਾਂਦੀ ਸੀ। ਇੱਥੇ ਵੀ ਜਗ੍ਹਾ ਨਹੀਂ ਸੀ ਹੁੰਦੀ, ਬੱਚੇ ਤਾਂ ਸਾਰਾ ਦਿਨ ਇੱਥੇ ਹੀ ਪੇਟੀ ਚੁੱਕ ਕੇ ਅਸੀਂ ਰੱਖ ਦਿੱਤੀ ਉਹ ਦੂਸਰੇ ਕਮਰੇ ਦੇ ਵਿੱਚ, ਇੱਥੇ ਜਗ੍ਹਾ ਖਾਲੀ ਹੋ ਗਈ। ਇਹ ਤਾਂ ਜਦੋਂ ਦੁਪਹਿਰ ਦਾ ਟਾਈਮ ਖਾਣਾ ਖੁਣਾ ਖਾਣਾ ਵਿੱਚ ਬੈਠਦੇ ਬਹਿ ਜਾਓ, ਪਾਉਂਦੇ ਜੀ ਬਹਿ ਜਾਓ, ਜਗ੍ਹਾ ਤਾਂ ਹੈ ਨਾ ਬਹਿਣ। ਜਦੋਂ ਮੈਨੂੰ ਬਹਿ ਗਿਆ ਆਟਾ ਗੁੰਨਣ ਲੱਗ ਗਈ, ਮੈਂ ਕਿਹਾ ਬਾਹਰ ਤਾਂ ਬਹੁਤ ਧੁੱਪਾਂ ਨਲੇ ਹੈ ਕਿ ਖੂਹ 'ਤੇ ਫਿਰਦੇ ਨੇ, ਫਿਰ ਉਹ ਮੂੰਹ ਮਾਰਦੇ ਨੇ ਆਟੇ 'ਚ, ਮੈਂ ਕਿਹਾ ਇੱਥੇ ਆਟਾ ਗੁੰਨ ਲੈਂਦੀ ਹਾਂ। ਤੁਹਾਨੂੰ ਕਮਰਾ ਵੀ ਦਿਖਾਵਾਂ ਕਿਹੜਾ ਕਮਰੇ 'ਚ ਪੇਟੀ ਰੱਖੀ ਹੈ ਨਾ। ਜੇ ਬੈਠਾ ਜੀ ਮੁਨੀਬ, ਆਟਾ ਮੈਂ ਗੁੰਨ ਲਿਆ ਸੀ, ਔਰ ਜੀ ਮੁਨੀਬ ਖਾ ਰਿਹਾ ਜੀ ਫਾਲਸਾ। ਇਹ ਦੇਖੋ ਜੀ ਜਿਸ ਭੈਣ ਭਾਈ ਨੇ ਖਾਣਾ ਹੈ ਜੀ ਫਾਲਸਾ ਖਾ ਸਕਦਾ ਹੈ ਜੀ। ਗਰਮੀਆਂ ਤੋਹਫਾ ਹੈ ਜੀ, ਗਰਮੀਆਂ ਦੇ ਅੱਛਾ ਹੁੰਦਾ ਹੈ, ਠੰਡਾ ਹੁੰਦਾ ਹੈ, ਖਾਣਾ ਚਾਹੀਦਾ ਹੈ, ਮੇਰੇ ਵਾਸਤੇ ਸਹੀ ਹੁੰਦਾ ਹੈ। ਔਰ ਤੁਸੀਂ ਜੂਸ ਬਣਾ ਕੇ ਪੀ ਸਕਦੇ ਹੋ, ਆਪਣੀ ਮਰਜ਼ੀ, ਹਾਜ਼ਮੇਦਾਰ ਹੁੰਦਾ, ਠੰਡਾ ਹੁੰਦਾ ਹੈ। ਫਾਲਸਾ ਹੋ ਗਿਆ ਔਰ ਜਾਮਨੂ, ਜਾਮਨੂ ਕਹਿੰਦੇ ਅੱਛਾ ਹੁੰਦਾ, ਖਾਣਾ ਚਾਹੀਦਾ ਹੈ। ਕੋਈ ਵੀ ਫਲ ਆ ਹਰ ਮੌਸਮ ਦਾ ਖਾਣਾ ਚਾਹੀਦਾ, ਨਵਾਂ ਕਰਨਾ ਚਾਹੀਦਾ ਹੈ। ਸ਼ੁਕਰ ਅੱਲਾਹ ਪਾਕ ਦਾ ਕਿ ਅੱਲਾਹ ਪਾਕ ਨੇ ਇਨਸਾਨ ਵਾਸਤੇ ਇੰਨੀਆਂ ਨਿਯਮਤਾਂ ਬਣਾਈਆਂ ਨੇ ਮਾਸ਼ਾ ਅੱਲਾਹ। ਤੋ ਜੀ ਮੁਨੀਬ ਦੇ ਸਿਰ 'ਤੇ ਹੁਣ ਥੋੜ੍ਹੇ ਜਿਹੇ ਵਾਲ ਆ ਗਏ ਨੇ, ਪਹਿਲੇ ਬਿਲਕੁਲ ਛੋਟੇ ਛੋਟੇ ਸੀ, ਹੁਣ ਤਾਂ ਕੁਛ ਵਾਲ ਸਹੀ ਹੋ ਗਏ ਨੇ। ਗਰਮੀ ਨਾ ਇਸ ਵਜ੍ਹਾ ਤੋਂ ਮੈਂ ਥੋੜ੍ਹੇ ਵਾਲ ਕਟਵਾ ਦਿੱਤੇ, ਸ਼ੁਕਰ ਅੱਲਾਹ ਦਾ ਮੇਰੀ ਤਬੀਅਤ ਹੁਣ ਸਹੀ ਹੈ, ਹਜੇ ਗਲਾ ਥੋੜ੍ਹਾ ਹੈ ਖਰਾਬ, ਸਾਰੇ ਸਹੀ ਨਹੀਂ ਆਈ, ਅੱਲਾਹ ਕਰੇਗਾ ਉਹ ਵੀ ਹੋ ਜਾਏ ਕਿ ਸਹੀ ਹੈ ਆਹਿਸਤਾ ਆਹਿਸਤਾ। ਮਾਸ਼ਾ ਅੱਲਾਹ ਜੀ ਚਣੇ ਗਲ ਗਏ ਨੇ, ਹੁਣ ਮੈਂ ਭੁੰਨੀ ਲਾ ਰਹੀ ਹਾਂ, ਘਿਓ ਪਾ ਦਿੱਤਾ ਹੈ, ਘਿਓ ਪਾ ਦਿੱਤਾ ਹੈ ਔਰ ਭੁੱਜ ਗਏ ਨੇ। ਹੁਣ ਪਾਉਂਦੇ ਥੋੜ੍ਹਾ ਜਿਹਾ ਪਾਣੀ, ਜਿੰਨਾ ਕੁ ਸ਼ੋਰਾ ਕਸ਼ੋਰਾ ਕਰਨਾ ਵਾ ਚਣਿਆਂ ਦਾ। ਰੋਟੀਆਂ ਤੰਦੂਰੇ ਭੇਜ ਦਿੰਦੇ ਹੈਗੇ, ਤਾਂ ਦਿਨ ਕਹਿਣਾ ਕਹਿੰਦਾ ਮਸਾ ਸਕਦੀ ਹੈ ਸਹੀ ਹੋਈ ਆ, ਅਤੇ ਧੁੱਪੇ ਨਾ ਪਕਾਏ ਮਸਾਲਾ ਤਾਂ ਫਿਰ ਤੁਰ ਕੇ ਪਕਾ ਪੀ ਪੱਕ ਜਾਂਦਾ ਵਾ, ਅਤੇ ਰੋਟੀਆਂ ਫਿਰ ਉੱਥੋਂ ਹੀ ਬਣਵਾ ਲਵਾਂਗੇ ਤੰਦੂਰ ਤੋਂ ਬੱਚਿਆਂ ਨੂੰ ਭੇਜ ਕੇ, ਬਸ ਇੱਥੋਂ ਮੈਂ ਪਾਣੀ ਪਾ ਲਵਾਂ। ਔਰ ਜੀ ਖਾਣਾ ਸਾਡਾ ਤਿਆਰ ਹੈ ਜੀ, ਸਾਲਣ ਔਰ ਰੋਟੀਆਂ ਵੀ ਲਵਾ ਲਿਆ ਨੇ ਬੱਚੇ ਦੇਖੇ। ਔਰ ਜੀ ਦੁਪਹਿਰ ਦਾ ਟਾਈਮ ਹੈ, ਅੱਜ ਜਿਸ ਭੈਣ ਭਾਈ ਨੇ ਖਾਣਾ ਖਾਣਾ ਹੈ, ਕਿਉਂਕਿ ਦੁਪਹਿਰ ਦਾ ਟਾਈਮ ਗਰਮੀ 'ਚ ਭੁੱਖ ਲੱਗਦੀ, ਸ਼ਾਮ ਦੇ ਟਾਈਮ 'ਤੇ ਖਾਣੀ ਭੁੱਖ ਨਹੀਂ ਹੁੰਦੀ, ਤਾਂ ਫਿਰ ਇਸ ਟਾਈਮ ਮਸਾਲਾ ਬਣਾ ਲੈਂਦਾ ਹੈ, ਇਸ ਟਾਈਮ ਮੈਂ ਵੀ ਖਾਣਾ ਖਾਣ ਲੱਗਾ, ਬੱਚੇ ਵੀ ਚੀਜ਼ ਲੈਣ ਆਏ, ਮੇਰਾ ਸ਼ੌਕ ਆ ਰਿਹਾ। ਅਭੀ ਸੁਬਹਾ ਜੀ ਵੀ ਹਵਾ ਤੇਜ਼ ਸੀ ਔਰ ਧੁੱਪ ਤੇਜ਼ ਸੀ, ਲੇਕਿਨ ਇਹ ਕਿ ਹੁਣ ਜਦੋਂ ਝਾੜ ਹੋ ਗਿਆ ਔਰ ਲੱਗਦਾ ਜਿਵੇਂ ਹਨੇਰੀਆਂ ਆਏ, ਨੀਂਦ ਨਾ ਆ ਕੇ ਹਟਿਆ ਜੀ, ਪਹਿਲੇ ਟੋਪੀ ਪਾਉਣੀ ਹਨੇਰੀ ਦਾ ਟਾਈਮ ਹੋ ਗਿਆ। ਔਰ ਜੀ ਹੁਣ ਧੋਨੇ ਜੀ ਬਰਤਨ, ਖਾਣਾ ਛਾਣਾ ਖਾਧਾ, ਬਰਤਨ ਧੋਣਾ ਤਾਂ ਪਏ ਹੋਏ ਆ, ਬਰਤਨ ਵੀ ਧੋਂਦੇ ਆ, ਔਰ ਮੌਸਮ ਦੀ ਇੰਜੋਏ ਵੀ ਹੁੰਦੀ, ਜਿਹੜਾ ਪਾਣੀ ਉਹਦੇ 'ਚ ਲਾਇਆ ਹੋਇਆ ਔਰ ਮਿੱਟੀ ਬਹਿ ਗਈ ਹੈ।
ਰੇਤ ਵਾ ਨਾ ਜ਼ਿਆਦਾ, ਜ਼ਰਾ ਹਵਾ ਚੱਲੇ ਨਾ ਤਾਂ ਇੰਨੀ ਫਿਰ ਰੇਤ ਉੱਡੇ ਹੀ ਮੁੱਕੀ ਉੱਡੇ ਹੀ, ਪਾਣੀ ਛਿੜਕਾਓ ਕਰ ਲਈਏ ਨਾ ਜ਼ਰਾ ਕਿਤੇ ਰੇਤ ਮੁੱਕੀ ਚਾਹੀ ਜਾਂਦੀ। ਬਰਤਨ ਧੋਣ ਵਾਲੇ ਦੁਪਹਿਰ ਵਾਲੇ ਪਏ ਹੋਏ ਨੇ, ਦੁਪਹਿਰ ਧੁੱਪ ਹੁੰਦੀ ਹੈ ਨਾ, ਇਹ ਹੈ ਕਿ ਮੌਸਮ ਸਹੀ ਹੋ ਗਿਆ ਹੈ ਤਾਂ ਕਿ ਦੁਪਹਿਰ ਹੀ ਜੀ ਕਿਤੇ ਵੀ ਝਾੜ ਹੋ ਗਿਆ ਹੈ ਨਾ, ਧੁੱਪ ਨਹੀਂ ਹੈ। ਮੈਂ ਕਿਹਾ ਚਲੋ ਕੰਮ ਕਰ ਲਈਏ ਜੀ। ਬੱਕਰਾ ਲੈ ਆਵਾਂਗੇ ਆਪਾਂ, ਕੁਰਬਾਨੀ ਕਰ ਲਾਂਗੇ, ਸਹੀ ਹੈ ਬਸ ਜੀ। ਬੱਚਿਆਂ ਨੂੰ ਇਹਨਾਂ ਬਤਾਇਆ ਸੀ ਈਦ ਆ, ਕੋਈ ਕੱਪੜੇ ਲੈਣ ਜਾ ਰਿਹਾ ਕਹਿਣਾ ਮੰਮਾ ਜੀ ਕੱਪੜੇ ਲੈ ਕੇ ਬਾਜ਼ਾਰ ਗਏ, ਆਪਾਂ ਨੀ ਜਾਣਾ। ਹੁਣ ਜਿਵੇਂ ਕੁਰਬਾਨੀ ਈਦ ਆ ਲੋਕ ਜਾਂਦੇ ਨੇ ਬਾਜ਼ਾਰਾਂ 'ਚ ਬੱਕਰੇ ਲਿਆਉਂਦੇ ਨੇ, ਉਹ ਮਨੀਪ ਕਹਿ ਰਿਹਾ ਮੰਮਾ ਆਪਾਂ ਨੀ ਕੁਰਬਾਨੀ ਕਰਨੀ। ਅੱਲਾ ਪਾਕ ਹਿੰਮਤ ਦੇਵੇਗਾ ਤਾਂ ਇਨਸ਼ਾਅੱਲਾ ਜ਼ਰੂਰ ਕਰਾਂਗੇ। ਇਹਦਾ ਦਿਲ ਨਹੀਂ ਕਰਦਾ ਜੀ ਕੁਰਬਾਨੀ ਕਰਨ ਨੂੰ, ਹਰ ਕਿਸੇ ਦਾ ਦਿਲ ਕਰਦਾ ਜੀ ਹੁਣ ਹਰ ਕਿਸੇ ਦੇ ਪਲ 'ਤੇ ਜੀ। ਔਰ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਪਿਛਲੀ ਜਿਹੜੀ ਬਣੀ ਬਕਰਾਈ 'ਤੇ, ਅਤੇ ਮੈਂ ਕਿਸੇ ਦੇ ਘਰ ਕੰਮ ਕਰਦੀ ਸੀ ਨਾ ਬਾਜੀ ਦੇ ਘਰ, ਅਤੇ ਉਹਨਾਂ ਨੇ ਨਾ ਸ਼ਾਮ ਦੇ ਟਾਈਮ ਨੂੰ ਫੋਨ ਕੀਤਾ ਕਿ ਤੁਸੀਂ ਨਾ ਆ ਕੇ ਆਪਣਾ ਗੋਸ਼ਤ ਦਾ ਹਿੱਸਾ ਲੈ ਜਾਓ, ਤੁਸੀਂ ਆਏ ਨਹੀਂ ਹੈ ਗੋਸ਼ਤ ਲੈਣ। ਅਤੇ ਕਿਸੇ ਦੇ ਘਰ ਲੈਣ ਦੇ ਨਾ ਗੋਸ਼ਤ ਨੂੰ ਬੜੀ ਸ਼ਰਮ ਆਉਂਦੀ ਹੈ, ਹੁਣ ਅਸੀਂ ਜਾ ਕੇ ਵੀ ਗੋਸ਼ਤ ਮੰਗੀਏ ਕਿ ਸਾਨੂੰ ਗੋਸ਼ਤ ਲਵੋ ਕਿ ਈਦ ਵਾ ਅਤੇ ਸਾਡੇ ਘਰ ਗੋਸ਼ਤ ਨਹੀਂ ਹੈ ਸਾਨੂੰ ਗੋਸ਼ਤ ਲਵੋ, ਸ਼ਰਮ ਆਉਂਦੀ ਹੈ। ਉਹ ਫਿਰ ਫੋਨ ਆਇਆ ਕਹਿਣ ਲੱਗੀ ਤੁਸੀਂ ਬਾਜੀ ਆ ਕੇ ਨਾ ਆਪਣਾ ਗੋਸ਼ਤ ਲੈ ਜਾਓ, ਤੁਸੀਂ ਵੀ ਬਣਾਇਆ ਘਰ ਪਕਾਈ ਸਾਡੇ ਲਈ, ਸਾਨੂੰ ਗੋਸ਼ਤ ਆਇਆ। ਮੈਂ ਕਿਹਾ ਨਹੀਂ ਬਾਜੀ, ਫਿਰ ਗਈ ਹੈ ਸ਼ਾਮ ਨੂੰ ਮੈਂ 3-4 ਵਜੇ ਦਾ ਟਾਈਮ, 4 ਵਜੇ ਦਾ ਫਿਰ ਗਈ ਹੈ, ਫਿਰ ਜਾ ਕੇ ਉੱਧਰੋਂ ਵੀ ਮੈਂ ਘਰ ਕੰਮ ਕਰਦੀ ਸੀ ਪਿਛਲੇ ਬਕਰਾਏ 'ਤੇ ਬਾਜੀਆਂ ਨੂੰ ਜਾ ਕੇ ਮੈਂ ਗੋਸ਼ਤ ਲੈ ਕੇ, ਔਰ ਇੱਕ ਉਹਨਾਂ ਨੇ ਮੈਨੂੰ ਬੱਕਰੇ ਦੀ ਸਿਰੀ ਦਿੱਤੀ ਔਰ ਗੋਸ਼ਤ ਦਾ ਛਾਪਾ ਦਿੱਤਾ, ਫਿਰ ਅਸੀਂ ਘਰ ਲਿਆ ਕੇ ਗੋਸ਼ਤ ਪਕਾਇਆ। ਬਾਜੀ ਜੋ ਨਸੀਬ ਦਾ ਹੋਵੇ ਨਾ, ਜੋ ਵੀ ਰੱਬ ਨਸੀਬ 'ਚ ਲਿਖਿਆ ਹੋਵੇ ਨਾ ਉਹ ਮਿਲ ਕੇ ਦਿੰਦਾ ਹੈ ਜੀ। ਔਰ ਇਹ ਹੈ ਕਿ ਕੋਸ਼ਿਸ਼ ਤਾਂ ਹਰ ਬੰਦਾ ਕਰਦਾ ਹੈ ਕਿ ਸਾਡੇ ਘਰ ਵੀ ਇਹ ਚੀਜ਼ ਹੋਵੇ ਅਸੀਂ ਵੀ ਕਰੀਏ, ਲੇਕਿਨ ਇਹ ਹੈ ਕਿ ਜਿੱਥੇ ਅੱਲਾ ਪਾਕ ਰੱਖਣਾ ਇਨਸਾਨ ਨੂੰ ਖੁਸ਼ ਰਹਿਣਾ ਚਾਹੀਦਾ, ਰਾਜ਼ੀ ਰਹਿਣਾ ਚਾਹੀਦਾ ਹੈ। ਅਤੇ ਦੇਖੋ ਜੀ ਮਨੀਪ ਕਹਿੰਦਾ ਜੀ ਕਦੋਂ ਜਾਣਾ ਹੈ ਜੀ ਬੱਕਰਾ ਲੈਣ, ਆਪਾਂ ਵੀ ਕੁਰਬਾਨੀ ਕਰਨੀ ਹੈ। ਅੱਲਾ ਪਾਕ ਜਦੋਂ ਹਿੰਮਤ ਦੇਗਾ ਇਨਸ਼ਾਅੱਲਾ ਆਪਾਂ ਵੀ ਕਰਾਂਗੇ, ਬਸ ਬਰਤਨ ਧੋ ਲਈਏ ਜਲਦੀ ਜਲਦੀ। ਬਰਤਨ ਧੋ ਲਏ ਸੀ ਮੈਂ ਕਿਹਾ ਜਰਾ ਨਾ ਝਾੜੂ ਲਗਾ ਲਵਾਂ, ਸੁਬਾਹ ਵੀ ਲਗਾਈ ਸੀ ਹੈ ਅਤੇ ਸ਼ਾਮ ਨੂੰ ਫਿਰ ਕਚਰਾ ਵਗੈਰਾ ਕਿਵੇਂ ਹੁੰਦਾ, ਇੱਕ 2 ਟਾਈਮ ਲਾ ਲਈਦੀ ਹੈ, ਕੋਈ ਨਹੀਂ ਮੈਂ ਕਿਹਾ ਉਹ ਵੀ ਲਾ ਲੈਂਦੇ ਹਾਂ, ਕਚਰਾ ਵਗੈਰਾ ਚੁੱਪਦੇ ਚੁੱਲ੍ਹੇ ਲੱਗ ਜਾਂਦਾ। ਪਾਥੀਆਂ ਬਾਲਦੇ ਨੇ ਬਹੁਤ ਜ਼ਿਆਦਾ ਸਵਾਹ ਹੁੰਦੀ ਹੈ, ਬੱਕਰਾ ਸਵਾਹ ਜੀ ਘੱਟ ਹੁੰਦੀ, ਕਚਰਾ ਘੱਟ ਹੁੰਦਾ ਹੈ, ਹੁੰਦਾ ਜ਼ਿਆਦਾ। ਕਚਰਾ ਪਾਤਾ ਜੀ ਮੈਂ ਛਾਪਰ 'ਚ, ਬਾਕੀ ਚੱਲ ਲੈਂਦੇ ਹਾਂ। ਇਹ ਤਾਂ ਫਿਰ ਇਹ ਹੈ ਕਿ ਜਰਾ ਧੋ ਲਈਦਾ ਹੋਇਆ ਤਾਂ ਜਰਾ ਪੱਕੀ ਜਗ੍ਹਾ ਹੈ ਨਾ ਸਾਫ ਹੋ ਜਾਂਦੀ ਧੋ ਕੇ, ਬਾਅਦ 'ਚ ਸਿੱਖੀ ਨਹੀਂ ਆ। ਮੁਰਗੀਆਂ ਖਾ ਰਹੀਆਂ ਜੀ ਪੱਤੇ, ਦੇਖੋ ਪਾਣੀ। ਹਾਂਜੀ ਪਹਿਲੇ ਲਗਾਇਆ ਸੀ ਲੇਕਿਨ ਬਹੁਤ ਘੱਟ ਲਗਾਇਆ ਸੀ, ਮੈਂ ਕਿਹਾ ਜਦੋਂ ਕਾਫੀ ਸਾਰਾ ਲਗਾ ਦੇਵਾਂ, ਉਹ ਕਾਫੀ ਦੇ ਪੱਤੇ ਨਾ ਮੁਰਗੀਆਂ ਹੀ ਖਾ ਜਾਂਦੀਆਂ।
ਸਾਰਾ ਦਿਨ ਖਾਂਦੀ ਹਾਂ, ਟੁੱਕ ਟੁੱਕ ਖਾਂਦੀ ਹਾਂ। ਗਰਮੀ ਜ਼ਿਆਦਾ ਹੈ ਨਾ, ਵਿੱਚ ਕਾਫੀ ਪੱਤੇ ਤੇ ਵੇਲਾਂ ਸੁੱਕ ਹੀ ਗਈ ਹੈ। ਕਮਰੇ ਕੀ ਸਫਾਈ ਹੈ ਅੱਜ ਸਾਡਾ ਕਮਰਾ, ਆ ਜਾ ਤੁਹਾਨੂੰ ਦਿਖਾਉਂਦੇ। ਛੋਟਾ ਜਿਹਾ ਹੈ, ਜ਼ਿਆਦਾ ਵੱਡਾ ਨਹੀਂ, ਇੱਕ ਦੁਕਾਨ ਹੈ, ਕਮਰਾ ਹੀ ਹੈ, ਦੁਕਾਨ ਸਮਝੋ ਵੀ ਜੋ ਵੀ ਹੈ। ਤੇ ਇਹ ਛੋਟਾ ਜਿਹਾ ਕਮਰਾ, ਇਹਦੇ ਵਿੱਚ ਪੇਟੀ ਇੱਧਰ ਰੱਖਦੀ ਹੈ ਜੀ, ਮੈਂ ਪੇਟੀ ਇਹ ਪਈ ਹੈ, ਔਰ ਇਹ ਇੱਕ ਚਾਰ ਪਾਈ ਇੱਧਰ ਲੱਗੀ ਹੋਈ ਹੈ, ਇੱਕ ਚਾਰ ਪਾਈ ਦੀ ਜਗ੍ਹਾ ਹੈ। ਸ਼ੁਕਰ ਅੱਲਾ ਦਾ ਜੀ, ਛੱਤ ਤੇ ਹੈ ਵਾ, ਗੁਜ਼ਾਰਾ ਤੇ ਕਰਨਾ ਹੁੰਦਾ ਨਾ ਜੀ, ਫਿਰ ਹੁਣ ਕਿਰਾਏ ਦੇ ਮਕਾਨਾਂ ਦੇ ਤਾਂ ਬਸ ਗੁਜ਼ਾਰਾ ਹੀ ਹੈ। ਔਰ ਕੱਪੜੇ ਦੇ ਪਏ ਸੀ ਕੱਲ੍ਹ ਦੇ ਧੋਤੇ ਹੋਏ, ਮੈਂ ਕਿਹਾ ਚਲੋ ਇਹਨਾਂ ਨੂੰ ਮੈਂ ਤਹਿ ਲਾਵਾਂ, ਔਰ ਨਾਲੇ ਮੈਂ ਕਿਹਾ ਸੀ ਮੈਂ ਕਮਰਾ ਦਿਖਾਵਾਂਗੇ ਆਪਣੇ ਭੈਣ ਭਰਾਵਾਂ ਕੇ, ਸਾਡਾ ਕਮਰਾ ਵੀ ਛੋਟਾ ਜਿਹਾ, ਬਸ ਇੱਕ ਦੁਕਾਨ ਹੈ, ਇਹ ਛੋਟਾ ਜਿਹਾ ਕਮਰਾ ਹੈ। ਪੇਟੀ ਵਗੈਰਾ ਮੇਰੇ ਹੁਣ ਇੱਧਰ ਆ ਗਈ ਹੈ, ਬਾਕੀ ਜਿਹੜਾ ਬੈਡ ਇੱਕ ਸੰਦੂਕ ਉੱਧਰੇ ਪਿਆ ਹੋਇਆ ਵਾ, ਬਾਕੀ ਬਰਤਨ ਬੁਰਤਨ ਜਿਹੜੇ ਆ ਕੁਛ ਬਾਹਰ ਪਏ ਨੇ, ਬਾਕੀ ਤੁਹਾਨੂੰ ਸਾਹਮਣੇ ਵੀ ਸਾਰਾ ਕੁਝ ਜੋ ਵੀ ਹੈ। ਸ਼ੁਕਰ ਅੱਲਾ ਦਾ ਜੀ, ਕਿਰਾਏ ਦੇ ਮਕਾਨਾਂ ਦੇ ਫਿਰ ਇਵੇਂ ਹੀ ਆ ਨਾ, ਅਗਰ ਤੁਸੀਂ ਅੱਛਾ ਮਕਾਨ ਲਵੋ, ਸਾਡੇ ਘਰ ਵੀ ਚੰਗਾ ਮਕਾਨ ਹੋਵੇ, ਕਿਰਾਇਆ ਵੀ ਜ਼ਿਆਦਾ, ਐਡਵਾਂਸ ਵੀ ਜ਼ਿਆਦਾ, ਕਿਰਾਇਆ ਵੀ ਜ਼ਿਆਦਾ, ਪੱਕਾ ਹੋਵੇ, ਸਾਫ਼ ਸੁਥਰਾ ਹੋਵੇ, ਬਣਿਆ ਹੋਵੇ ਸੋਹਣਾ ਖੂਬਸੂਰਤ, ਜ਼ਾਹਿਰ ਆ ਕਿਰਾਇਆ ਵੀ ਉਹਦਾ ਜ਼ਿਆਦਾ ਹੋਏਗਾ, ਅਗਰ ਇਹੋ ਜਿਹਾ ਕੱਚਾ ਹੋਏਗਾ ਉਹਦਾ ਕਿਰਾਇਆ ਵੀ ਕੁਛ ਘੱਟ ਹੋਏਗਾ, ਫਿਰ ਗੁਜ਼ਾਰਾ ਹੀ ਕਰਨਾ ਹੈ ਜੀ। ਬਸ ਸ਼ੁਕਰ ਵਾਲਾ ਗੁਜ਼ਾਰਾ ਕਰਦੇ ਪਏ ਹਾਂ, ਜਦੋਂ ਕਿਰਾਇਆ ਤੇ ਤਾਂ ਦੱਸਣਾ ਕਰ ਆਪਣੇ ਨਵੇਂ ਨਾ, ਫਿਰ ਭਾਵੇਂ ਥੋੜ੍ਹੀ ਜਿਹੀ ਹੋਵੇ, ਦੋ ਮਰਲੇ ਜਾਂ ਢਾਈ ਮਰਲੇ ਹੋਵੇ, ਫਿਰ ਇਹ ਕਿ ਬੰਦਾ ਆਪਣੇ ਹਿਸਾਬ ਨਾਲ ਬਣਾਉਂਦਾ ਵਾ, ਆਪਣੇ ਤਰੀਕੇ ਨਾਲ ਬਣਾਉਂਦਾ ਵਾ, ਕਮਰਾ ਬਣਾ ਲਵੇ, ਬਰਾਂਡਾ ਹੋ ਜੇ ਅਤੇ ਵੀ ਸੇਨ ਜਾਂ ਬੈਠੇ, ਤਾਂ ਇਹ ਤਾਂ ਫਿਰ ਇਹ ਜਿਹੋ ਜਿਹਾ ਉਹਨਾਂ ਦਾ ਬਣਿਆ ਹੋਇਆ ਲਾਹਿਰ, ਅਤੇ ਉਹ ਇਹੋ ਜਿਹਾ ਦਿਨਾਂ ਅਗਲੇ ਆ। ਆਹੋ ਜੀ, ਇੱਦਾਂ ਤਾਂ ਬਹੁਤ ਜ਼ਿਆਦਾ ਗਰਮੀ, ਕਿਉਂਕਿ ਪੱਖਾ ਨਹੀਂ ਹੈਗਾ, ਗਰਮੀ ਜ਼ਿਆਦਾ ਹੈ, ਬਸ ਕੱਪੜੇ ਕੋਲ ਤਹਿ ਲਾਉਣਾ ਸੀ, ਨਾਲੇ ਮੈਂ ਕਹਿੰਦਾ ਕਮਰਾ ਦਿਖਾਉਂਦੀ, ਮੈਂ ਭੈਣ ਬਣਾਉਂਦੀ, ਮੈਂ ਛੋਟਾ ਛੋਟਾ ਜਿਵੇਂ ਕਮਰਾ ਹੈ, ਚਲੋ ਆ ਜਾਓ। ਹਾਂ ਜੀ, ਮਾਸ਼ਾਅੱਲਾ ਜੀ, ਚਾਹ ਬਣ ਗਈ ਹੈ, ਮੈਂ ਚਾਹ ਬਣਾ ਰਹੀ ਹਾਂ, ਚਾਹ ਸਾਡੀ ਬਹੁਤ ਜ਼ਿਆਦਾ ਘੱਟ ਬਣਦੀ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਸਿਰਫ ਸੁਬਹਾ ਬਣਾਈ ਦੀ ਹੋ ਜਾਂ ਸ਼ਾਮ ਦੇ ਟਾਈਮ 'ਤੇ ਵੀ ਚਾਹ ਪਹਿਲੇ ਸਾਡੀ ਬਹੁਤ ਜ਼ਿਆਦਾ ਬਣਦੀ, ਪਹਿਲੇ ਵੀ ਬਣਾ ਲਏ ਹੁਣ, ਲੇਕਿਨ ਨਹੀਂ ਨਹੀਂ ਬਣਾਈ ਦੀ, ਔਰ ਹੁਣ ਦੀ ਗੈਸ ਨੂੰ ਚਾਹ ਬਣਾ ਲਓ, ਚਲੋ ਮੈਂ ਤਾਂ ਚਾਹ ਬਣਾ ਦਿੰਦੀ ਹਾਂ ਜੀ। ਅਸੀਂ ਇੱਥੇ ਕਰਦੇ ਜੀ ਆਪਣੀ ਵੀਡੀਓ ਐਂਡ ਬੈਨ ਵਜੇ, ਫਿਰ ਬਣਾਉਂਦੇ ਅੱਛੇ ਵਲੋਗ ਲੈ ਕੇ, ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਸ਼ੇਅਰ ਕਰਿਓ, ਜੋ ਜੋ ਵੀ ਭੈਣ ਭਾਈ ਜਿਵੇਂ ਪਾਕਿਸਤਾਨ, ਇੰਡੀਆ, ਮਿਆਂਮਾਰ ਤੋਂ ਦੇਖਦੇ ਪਏ ਨੇ, ਉਹਨਾਂ ਸਭ ਨੂੰ ਜੀ ਅਸਲਾਮ ਅਲੈਕਮ, ਪਾਕਿਸਤਾਨ ਜਿੰਦਾਬਾਦ, ਅੱਲਾਹ ਹਾਫਿਜ਼। ਜਿਹਨੇ ਜਿਹਨੇ ਚਾਹ ਪੀਣੀ ਹੈ, ਜਿਹੜਾ ਚਾਹ ਦਾ ਸ਼ੌਕੀਨ ਹੈ ਜੀ, ਉਹ ਆ ਸਕਦਾ ਹੈ, ਕਈ ਤਾਂ ਕਹਿੰਦੇ ਜੀ ਨਾ ਨਾ ਅਸੀਂ ਪੀਂਦੇ ਹੀ ਨਹੀਂ ਹੈ, ਸ਼ੁਰੂ ਤੋਂ ਹੀ ਨਹੀਂ ਪੀਂਦੇ, ਚਾਹ ਨਾ ਬਣਾਇਓ, ਲੇਕਿਨ ਜਿਹੜੇ ਪੀਂਦੇ ਹੈ ਨਾ ਇਹ ਵੀ ਜ਼ਿਆਦਾ ਨਹੀਂ, ਤਾਂ ਘੱਟ ਆ ਪੀਂਦੇ ਜ਼ਰੂਰ। ਅੱਲਾਹ ਹਾਫਿਜ਼ ਜੀ।